ਰਜਿੰਦਰ ਸਿੰਘ ਨਾਂ ਹੈ ਜੀ ਮੇਰਾ, ਉਹ ਛੋਟਾ ਭਰਾ ਲੱਗਦਾ ਸੀਗਾ ਜੀ। ਤਾਂ ਉਹਨੇ 14 ਸਾਲ ਲਾਏ ਸੀਗੇ ਜੀ, ਅਤੇ ਪੱਕਾ ਹੋ ਗਿਆ ਉਹ ਆਇਆ ਘਰ, ਅਤੇ ਅਸੀਂ ਉਹਦਾ ਵਿਆਹ ਕੀਤਾ ਸੀਗਾ ਜੀ। ਵਿਆਹ ਕਰਨ ਤੋਂ ਬਾਅਦ 'ਚ ਉਹ ਜਿਹੜੀ ਜਨਾਨੀ ਆਈ, ਉਹਦੇ ਰਿਲੇਸ਼ਨ ਕਿਸੇ ਨਾਲ ਸੀਗੇ, ਅਤੇ ਉਹਨੇ ਗੋਲੀ ਮਰਵਾ ਦਿੱਤੀ ਸੀ ਕੁਲਵਿੰਦਰ ਸਿੰਘ ਜੀ। ਇਹ ਫਿਰ ਜਦੋਂ ਗੋਲੀ ਲੱਗੀ ਉਹ ਤੋਂ ਟੋਟਾ ਜੀ 3 ਮਹੀਨੇ ਅਤੇ ਕੋਮਾ 'ਚ ਹੀ ਰਿਹਾ ਸੀ। 2019 'ਚ ਲੱਗੀ ਜੀ, ਜਨਵਰੀ 27 ਜਨਵਰੀ ਨੂੰ 2018 ਜਿਹੜਾ ਵਿਆਹ ਹੋਇਆ ਜੀ, ਅਤੇ ਉਸ ਤੋਂ ਬਾਅਦ ਵਿੱਚ ਫਿਰ ਇਹ 2 ਕੁ ਮਹੀਨੇ ਕੋਮਾ 'ਚ ਰਿਹਾ। ਉਸ ਤੋਂ ਬਾਅਦ ਥੋੜ੍ਹੀ ਬਹੁਤੀ ਹਰਕਤ ਕਰਨ ਲੱਗਾ, ਅਤੇ ਚਲੋ ਮਾੜੇ ਮੋਟੇ ਸਾਹ ਫਿਰੇ ਇਹਦੇ 'ਤੇ, ਪਰ ਦਿਮਾਗ 'ਚ ਫਰਕ ਬਹੁਤ ਜ਼ਿਆਦਾ ਰਹਿ ਗਿਆ। ਉਹਦੇ ਕਾਰਨ ਕਰਕੇ ਫਿਰ ਅਸੀਂ ਇਹਨੂੰ ਇਲਾਜ ਕਰਵਾਉਣ ਵਾਸਤੇ ਅਮਰੀਕਾ ਭੇਜਿਆ। ਇਹ ਫਿਰ 2 ਮਹੀਨੇ ਲਾ ਕੇ ਉੱਥੋਂ ਆ ਗਿਆ ਵਾਪਸ, ਫਿਰ ਦੁਬਾਰਾ ਭੇਜਿਆ, 4 ਮਹੀਨੇ ਲਾ ਕੇ ਆਇਆ, ਅਤੇ ਹੁਣ ਭੇਜਿਆ ਜਦੋਂ 2.5 ਮਹੀਨੇ ਹੋਏ ਸੀਗੇ। ਅਤੇ ਇਹ ਰਾਤ ਨੂੰ ਰੋਟੀ ਖਾ ਕੇ ਸੁੱਤੇ ਨੇ, ਸੌਣ ਤੋਂ ਬਾਅਦ ਵਿੱਚ ਉੱਠੇ ਨੇਗੇ, ਜਦੋਂ ਮੁੰਡਿਆਂ ਨੇ ਦੇਖਿਆ ਤਾਂ ਇਹਨਾਂ ਦੀ ਮਰਤ ਹੋ ਚੁੱਕੀ ਸੀ। 2 ਮਹੀਨੇ ਪਹਿਲੇ ਹੋਏ ਹੀ ਆ, ਗਏ ਆ ਬਾਹਰ, ਕੋਈ ਗੱਲਬਾਤ ਨਹੀਂ, ਠੀਕ ਠਾਕ ਇੱਥੋਂ ਗਏ ਆ, ਕੋਈ ਗੱਲਬਾਤ ਨਹੀਂ, ਬੜ ਸੋਹਣੇ ਉੱਥੇ ਰਹਿੰਦੇ, 2 ਟਾਈਮਾਂ ਨੂੰ ਫੋਨ ਵੀ ਕਰਨਾ, ਠੀਕ ਠਾਕ ਦੱਸਣਾ, ਆਪਣਾ ਰਾਜੀ ਬਾਜੀ ਸਾਰਾ ਕੁਛ ਪੁੱਛਣਾ, ਸਾਨੂੰ ਅਸੀਂ ਵੀ ਦੱਸਣਾ, ਸਾਨੂੰ ਉਹਨੇ ਵੀ ਦੱਸਣਾ, ਕੋਈ ਗੱਲਬਾਤ ਨਹੀਂ। ਰੋਟੀ ਖਾ ਕੇ ਸੁੱਤਾ, ਮੁੜ ਕੇ ਉੱਠਾ ਹੀ ਨਹੀਂ, ਪਤਾ ਨਹੀਂ ਕੀ ਬਣ ਗਿਆ। ਸਾਨੂੰ ਕੱਲ੍ਹ ਸ਼ਾਮੀ ਪਤਾ ਲੱਗਾ, ਉੱਧਰ ਦਿਨ ਚੜਿਆ, ਇੱਧਰ ਰਾਤ ਪਈ, ਅਤੇ ਕੱਲ੍ਹ ਸ਼ਾਮੀ ਪਤਾ ਲੱਗਾ, ਰਾਤ ਦਾ ਸੁੱਤਾ ਹੀ ਰਹਿ ਗਿਆ, ਜਦੋਂ ਸਵੇਰੇ ਠਾਲਿਆ ਉੱਠਿਆ ਹੀ ਨਹੀਂ। ਜੋਗਿੰਦਰ ਸਿੰਘ ਆ ਜੀ, ਜੋਗਿੰਦਰ ਸਿੰਘ ਆ ਦੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਪੰਜਾਬ ਸਰਕਾਰ ਅਤੇ ਗੌਰਮੈਂਟ ਜੋ ਸੈਂਟਰ ਸਰਕਾਰ ਵਾ, ਉਹ ਮਿਲ ਕੇ ਸਾਡੇ ਬੱਚੇ ਜੋ ਡੈਥ ਹੋ ਗਈ ਉੱਥੇ, ਉਹਦੀ ਡੈਡ ਬੋਡੀ ਨੂੰ ਇੱਥੇ ਪੰਜਾਬ 'ਚ ਸਾਡੇ ਘਰ ਪਹੁੰਚਾਇਆ ਜਾਏ, ਤਾਂ ਕਿ ਅਸੀਂ ਇੱਥੇ ਉਹਦਾ ਸੰਸਕਾਰ, ਸਾਰੇ ਰਿਸ਼ਤੇਦਾਰ ਮਿਲ ਕੇ ਉਹਦਾ ਸੰਸਕਾਰ ਕਰ ਸਕੀਏ। ਸਾਨੂੰ ਕੱਲ੍ਹ ਸ਼ਾਮ ਨੂੰ ਤਕਰੀਬਨ 8 ਕੁ ਵਜੇ ਇੱਥੇ ਘਰ ਟੈਲੀਫੋਨ ਆਇਆ, ਅਤੇ ਉਹਨਾਂ ਨੇ ਦੱਸਿਆ ਕਿ ਜੋ ਲੜਕੇ ਬੱਚੇ ਸੀ, ਉਹਨਾਂ ਨੇ ਦੇਖਿਆ ਵੀ ਇਹਨੂੰ ਜੋ ਦੇਖਿਆ ਤਾਂ ਸੁੱਤਾ ਰਹਿ ਗਿਆ, ਅਟੈਕ ਜਿਹਾ, ਅਟੈਕ ਅਟੈਕ ਹੋ ਗਿਆ। ਉਹਨਾਂ ਨੇ ਡਾਕਟਰ ਆਉਂਦਾ, ਡਾਕਟਰ ਨੂੰ ਬੁਲਾਇਆ, ਡਾਕਟਰ ਨੇ ਦੱਸਿਆ ਵੀ ਡੈਡ ਹੋ ਗਿਆ। ਫਿਰ ਪੁਲਿਸ ਆਈ, ਉਹ ਐਂਬੂਲੈਂਸ ਆਈ, ਐਂਬੂਲੈਂਸ 'ਤੇ ਉਹਨੂੰ ਹਸਪਤਾਲ ਲੈ ਗਏ, ਉੱਥੇ ਹੁਣ ਬਾਕੀ ਉਸ ਤੋਂ ਬਾਅਦ ਹੁਣ ਰਾਤ ਆ ਉੱਥੇ, ਅਜੇ ਤੱਕ ਪਤਾ ਨਹੀਂ ਲੱਗਿਆ। ਅਸੀਂ ਚਾਹੁੰਦੇ ਹਾਂ ਕਿ ਜੋ ਉਹਦੀ ਡੈਡ ਬੋਡੀ ਪੰਜਾਬ ਸਰਕਾਰ ਮਿਲ ਕੇ, ਸੈਂਟਰ ਸਰਕਾਰ ਮਿਲ ਕੇ ਉਹਦੀ ਡੈਡ ਬੋਡੀ ਸਾਡੇ ਇੱਥੇ ਨਗਰ 'ਚ ਪਹੁੰਚਾਈ ਜਾਏ, ਤਾਂ ਕਿ ਸਾਰੇ ਰਿਸ਼ਤੇ ਰਿਵਾਜ਼ਾਂ ਦਾ, ਆਪਣੇ ਰੀਤੀ ਰਿਵਾਜ਼ਾਂ ਦਾ ਉਹਦਾ ਇੱਥੇ ਸੰਸਕਾਰ ਕੀਤਾ ਜਾਵੇ।